ਬੀਤੀ ਦੇਰ ਰਾਤ ਫਾਜ਼ਿਲਕਾ ਦੇ ਲਾਲ ਬੱਤੀ ਚੌਂਕ ਤੇ ਪਿਕਅਪ ਅਤੇ ਐਕਟਿਵਾ ਵਿਚਕਾਰ ਟੱਕਰ ਹੋਣ ਕਾਰਨ ਐਕਟਿਵਾ ਸਵਾਰ ਇੱਕ ਲਗਭਗ 12 ਵਰ੍ਹਿਆਂ ਦੇ ਬੱਚੇ ਦੀ ਮੌਤ ਹੋ ਜਾਣ ਦਾ ਸਮਾਚਾਰ ਹੈ। ਜਾਣਕਾਰੀ ਦੇ ਮੁਤਾਬਕ ਬੀਤੀ ਰਾਤ ਲਗਭਗ 11 ਵਜੇ ਫਾਜ਼ਿਲਕਾ ਦੀ ਰਾਧਾ ਸਵਾਮੀ ਕਲੋਨੀ ਦੀ ਗਲੀ ਨੰਬਰ 8 ਤੋਂ ਇੱਕ ਬੱਚਾ ਫਾਜ਼ਿਲਕਾ ਦੀ ਸੀਤਾ ਰਾਮ ਮੰਦਰ ਵਾਲੀ ਗਲੀ ਤੋਂ ਐਕਟਿਵਾ ਤੇ ਆਪਣੇ ਪਿਤਾ ਜੋ ਕੁੜੁੱਕੇ ਤੇ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ ਨੂੰ ਲੈਣ ਲਈ ਜਾ ਰਿਹਾ ਸੀ। ਜਦ ਬੱਚਾ ਫਾਜ਼ਿਲਕਾ ਦੇ ਲਾਲ ਬੱਤੀ ਵਾਲੇ ਚੌਂਕ ਨੂੰ ਕ੍ਰੋਸ ਕਰਨ ਲੱਗਿਆ ਤਾਂ ਇੱਕ ਪਿਕਅਪ ਗੱਡੀ ਨੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਐਕਟਿਵਾ ਸਵਾਰ ਬੱਚਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਜਦ ਉਸ ਨੂੰ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਥਾਣਾ ਸਿਟੀ ਪੁਲਿਸ ਫਾਜ਼ਿਲਕਾ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਹਾਡਾ ਵਿਪਨ ਕੁਮਾਰ, ਅੱਛਾ ਕੀ ਘਟਨਾ ਹੈ ਤੇ ਕੀ ਨਾਮ ਸੀ ਬੱਚੇ ਦਾ? ਵੰਸ਼ ਕੁਮਾਰ। ਕਿੰਨੀ ਉਹਨਾਂ ਕੀ ਹੋਈ ਹੈ ਤੁਹਾਡੇ ਤੋਂ? ਘਟਨਾ ਹੀ ਇੱਕ ਬਿਮਾਰੀ ਇਹਨਾਂ ਨੇ ਵਿੱਚ ਐਕਟਿਵਾ ਲੱਗਿਆ। ਕਿੱਥੋਂ ਦਾ ਬੰਦਾ ਸੀ? ਹਾਂਜੀ, ਕਿੱਥੋਂ ਦਾ ਸੀਗਾ? ਗੱਡੀ ਦਾ ਨੰਬਰ ਪਤਾ ਹੀ, ਬੰਦਾ ਨਹੀਂ ਪਤਾ ਕਿੱਥੋਂ ਦਾ ਜੀ। ਅੱਛਾ, ਤੁਸੀਂ ਕੀ ਕਰਦੇ ਹੋ ਤੁਸੀਂ? ਸਬਜ਼ੀ ਦਾ ਜੀ। ਅਤੇ ਕਿੱਥੋਂ ਆਏ, ਕਿੱਥੋਂ ਸੀ? ਅਸੀਂ ਹਾਂ ਅਸੀਂ ਬੋਰ ਤੋਂ ਹੀ। ਬੋਰ ਤੋਂ ਆਏ ਵਿਚਾਰੇ ਜੀ, ਕਾਫੀ ਸਾਲ ਹੋ ਗਏ। ਕਿੱਥੇ ਰਹਿੰਦੇ, ਕਿੱਥੇ ਹੋ? ਰਾਧਾ ਸੁਮੀ ਕਲੋਨੀ। ਹਾਂਜੀ, ਤੁਹਾਡਾ ਨਾਮ? ਪ੍ਰੇਮ ਕੁਮਾਰ। ਅੱਛਾ, ਕੀ ਨਾਮ ਸੀ ਬੱਚੇ ਦਾ ਤੇ ਕੀ ਘਟਨਾ ਹੈ ਪੂਰੀ ਡਿਟੇਲ ਨਾਲ? ਵੰਸ਼ ਕੁਮਾਰ ਇਹ ਬੱਚੇ ਦਾ ਨਾਮ। ਇਹ ਆਪਦੇ ਪਾਪਾ ਨੂੰ ਲੈਣ ਵਾਸਤੇ ਆ ਰਿਹਾ ਸੀ ਅਤੇ ਰਸਤੇ ਵਿੱਚ ਬੱਤੀ ਵਾਲੇ ਚੌਂਕ ਦੇ ਵਿੱਚ ਪਿਕਅਪ ਨੇ ਟੱਕਰ ਮਾਰੀ ਹੈ ਅਤੇ ਉੱਥੇ ਆ ਬੱਚੇ ਡੈਥ ਹੋ ਗਈ ਹੈ। ਅਤੇ ਕਿੱਥੋਂ ਚੱਲਿਆ ਬੱਚਾ ਅਤੇ ਕਿੱਥੇ ਲੈਣ ਜਾਣਾ ਸੀ? 8 ਨੰਬਰ ਗਲੀ ਦੇ ਵਿੱਚ ਚੱਲਿਆ ਸੀ ਅਤੇ ਸੀਤਾ ਰਾਮ ਮੰਦਰ ਵਾਲੀ ਗਲੀ ਦੇ ਵਿੱਚ ਟੈਂਪੂ ਖੜਵਾਉਂਦੇ ਨੇ ਅਤੇ ਡਰਾਈਵਰ ਦਾ ਘਰ ਉੱਥੇ ਹੈਗਾ ਹੈ ਅਤੇ ਡਰਾਈਵਰ ਨੂੰ ਉੱਥੇ ਲੈ ਜਾਂਦਾ ਹੈਗਾ ਅਤੇ ਇਹਨੂੰ ਵਾਲਾ ਮੋਟਰਸਾਈਕਲ ਦੇ ਬੱਚੇ ਨੂੰ ਬੱਚਾ ਲੈ ਜਾਂਦਾ ਹੈ। ਮੌਕੇ 'ਤੇ ਹੀ ਮੌਤ ਹੋਈ ਬੱਚੇ? ਅੱਜ ਬਹੁਤ ਮੌਕੇ ਦੀ ਮੌਤ ਹੋ ਗਈ, ਉਹਨੂੰ ਸੰਭਾਲਿਆ ਹੀ ਨਹੀਂ, 15-20 ਮਿੰਟ ਅੱਧਾ ਘੰਟਾ ਪਿਆ ਰਿਹਾ, ਤਰਸਦਾ ਰਿਹਾ, ਮੌਕੇ 'ਤੇ ਮੌਤ ਹੋਈ। ਪਤਾ ਲੱਗਿਆ ਆਪਾਂ ਨੂੰ ਗੱਡੀ ਕਿੱਥੋਂ ਦੀ ਸੀ? ਹਾਂਜੀ ਹਾਂਜੀ, ਗੱਡੀ ਹੋਰ ਦੀ ਹੈਗੀ ਹੈ ਅਤੇ ਨੰਬਰ ਫਿਰੋਜ਼ਪੁਰ ਦਾ ਹੈਗਾ ਜੀ। ਅੱਛਾ, ਅਤੇ ਕੀ ਮੰਗ ਕੀ ਕਰਦੇ ਹੋ? ਮੰਗ ਇਹ ਕਰਦੇ ਹਾਂ ਜੀ, ਗਰੀਬ ਆਦਮੀ ਹੈਗਾ, ਇਨਸਾਫ ਚਾਹੀਦਾ ਹੈਗਾ। ਇੱਕੋ ਇੱਕ ਲੜਕਾ ਹੈਗਾ ਅਤੇ ਇਨਸਾਫ ਚਾਹੀਦਾ, ਜੋ ਕੋਈ ਆ ਰਹਾ। ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਜਾ ਰਹੀ? ਹਾਂਜੀ ਹਾਂਜੀ, ਕਰਦੀ ਪਈ ਪੁਲਿਸ ਮਾਮਲੇ ਦੀ ਕਾਰਵਾਈ।